ਬਾਰੇ ਬਹੁਤ ਕੁਝ ਸੁਣਿਆ ਪਰ ਕਦੇ ਕਿਸੇ ਬਾਰੇ ਕੁਝ ਮਾੜਾ ਬੋਲਿਆ ਨਹੀਂ। ਮੈਨੂੰ ਲੱਗਦਾ ਕਈ ਲੋਕ ਮੇਰੀ ਚੁੱਪ ਨੂੰ ਕਮਜ਼ੋਰੀ ਸਮਝ ਬੈਠੇ ਨੇ। ਅੱਜ ਲੱਗਦਾ ਵਰਤ ਤੋੜਨਾ ਹੀ ਪੈਣਾ। ਮੱਤ ਦੇ ਕਲੇਜੇ ਹੱਥ ਚੱਕੀ ਦੇ ਕੇ ਦਿਨੋਂ ਦਿਨ ਵੱਧਦੀ ਤਰੱਕੀ ਦੇ ਕੇ ਗਿੱਦੜਾਂ ਦਾ ਝੁੰਡ ਘੇਰਾ ਪਾਉਣ ਨੂੰ ਫਿਰੇ ਡਰ ਗਏ ਗਲਾਉ ਕਨੇਫੇ ਲੱਗੀ ਦੇ ਕੇ। ਮੱਤ ਦੇ ਕਲੇਜੇ ਹੱਥ ਚੱਕੀ ਦੇ ਕੇ ਦਿਨੋਂ ਦਿਨ ਵੱਧਦੀ ਤਰੱਕੀ ਦੇ ਕੇ ਗਿੱਦੜਾਂ ਦਾ ਝੁੰਡ ਘੇਰਾ ਪਾਉਣ ਨੂੰ ਫਿਰੇ ਡਰ ਗਏ ਗਲਾਉ ਕਨੇਫੇ